پھر اٹھی آخر صدا توحید کی پنجاب سے، ہند کو ایک مرد کامل نے اٹھایا خواب سے۔ پھر یہ کس نے کہا؟ یہ کہا ڈاکٹر علامہ محمد اقبال نے۔ اور کس کے لیے کہا؟ یہ کہا ایک ایسی ہستی کے لیے، بابا گرو نانک جی، ان کے بارے میں۔ تو اج دی جڑی ویڈیو ہے ایتھوں اگے پنجابی چ ہوئے گی، اور یہ وجہ کی ہے؟ یہ وجہ یہ وے کہ ہن منایا جا رہا ہے 550 برتھ ڈے سیلیبریشنز ہو رہی ہیں ایتھے، تو وہ واسطے اسی سارے کٹھے ہوئے ہیں۔ تو میں ہوں لاواں گا بلدیو بھاجی نوں کہ وہ دسن گے۔ بھاجی تھوڑا جہا اگے آ جاؤ تے تسی تھوڑا جہا دسو کہ 550 جڑی سالگرہ منائی جا رہی ہے تے اپاں سارے کٹھے ہوئے ہیں۔ جگو جگا ٹل تن تن شری گرو گرنتھ صاحب جی نوں سمرپت دوڑ۔ 550 سال گرو نانک دیو جی پاتشاہی پہلی جنہ دا آن والے دنوں میں گرپرب آ رہا ہے، انہوں سمرپت جڑی دوڑ آرمبھ کی گئی ہے 550 کلومیٹر پرتی دن۔ جنے بھی لڑاکو ہیں ہر روز 10 کلومیٹر تقریباً لاؤدے ہیں، جی کسی کی گھٹ بھی رہ جاتی ہے تو 10 تو ود لاؤدے ہیں۔ گرو نانک دیو جی کا گرپرب منا واسطے بہت ہی طرح کے الگ الگ اپرالے کیتے جاندے ہیں۔ کوئی نگر کیرتن کھ کے گرو نانک دیو جی کا گرپرب منا، کوئی لنگر لا کے، کوئی کسی دا غریب غربے کی رکھیا کر کے، کسی کی سپورٹ کر کے۔ ساڈا یہ ٹیچا کہ گرو نانک دیو جی کا جڑا گرپرب آ رہا، انہوں سمرپت 550 کلومیٹر دوڑ جڑی آ وہ لائی جاوے۔ اس دے نال شریرک پکھوں بھی سارے فٹ رہن گے، تو گرو نانک دیو جی کا گرپرب بھی جڑا منایا جاؤ گا، کیونکہ ایک شانتی کا پرتیق ہے۔ گرو نانک دیو جی نے وکھ وکھ دیساں دے وچ جا کے شانتی کا پرتیق دتا ہے، سنیہا دتا، بھائی چارک سانجھ بدھاؤن واسطے سارے دھرماں کا انہوں نے ستکار کیا، کسی دھرم نوں نندیا نہیں، سارے دھرماں کا ستکار کیا۔ اچھا بھی تھوڑا جہا اگے آ کے تھی مجھے ذرا یہ دسو کہ یہ جڑا انیشیٹو لیا دوڑ والا، یہ انیشیٹو کے بارے تھی دسو کہ کنہوں نے سب سے پہلے سوچا کہ یار یہ کرنا چاہیے؟ ایکچولی پہلا خالسا موٹر سائیکل کلب جڑا وا انہوں نے مطلب 550 خون دان کرن دا ٹیچا ملیا سی، جنہاں دے وچ میرے وڈے ویر سردار ہردیپ سنگھ بھی ہے گیا، گرپریت سنگھ، سردار سمیر سنگھ، منجندر صاحب، ویر گرپال سنگھ، ہور بھی سجن میرے جنہوں میں تھوڑے سارے کا نام لوا تو بہت لائن لمبی ہو جانی ہے۔ تو انہوں کا ٹیچا سگا کہ اسی بلڈ جڑا وا ڈونیٹ کر کے تو لوڑوند کی مدد کرنی۔ اس تو بعد سردار ہردیپ سنگھ جی جڑے سپورٹ کے کافی ایکٹیو ہے، انہوں نے کیا کہ مطلب خالسا موٹر سائیکل ٹیم جڑی آ وہ 550 یونٹ سے بلڈ سے ڈونیٹ کر ہی رہی ہے، وہ نال دی نال آپ 550 کلومیٹر بھی آرمبھ کریے۔ ٹھیک ٹھیک۔ اس کے نال ایک تو اپنے محلے کنٹری ایس کنٹری لوکل دنیا کے ودیا میسج بھی جائے گا، شریرک پکھوں بھی فٹ ہوں گے تو اپنے آپ کو ایکٹیو بھی رکھ سکیں گے۔ یہ سردار ہردیپ سنگھ ہونا اپرالا وا، انہوں کی سوچ ہے کہ 550 کلومیٹر جڑا نتیجہ متیا، اسی انہوں کے نال سہیوگ دوں سہیوگی سجنوں کے اپنا سردار ہردیپ سنگھ جی ہے، پھر اس بعد سردار ہرجندر سنگھ جی ہے، میرے ویر ستندر سنگھ جی، ستویر سنگھ جی، اور وکی بھاجی ہے، داس بلدیو سنگھ سندھو، اور میرے ویر جنہوں کا میں نام نہیں لے سکا، دلدار سنگھ ہے، دوندرجیت سنگھ نکا، یہ سارے میرے ویر جڑے ہیں ڈیلی 10-10 کلومیٹر دوڑتے ہیں۔ کیا بات! تو یہ گرو نانک دیو جی کو سمرپت ہے، مطلب انہوں آپ نمسکار کرتے ہیں کیونکہ انہوں نے شانتی کا پرتیق دیتا، ہر کسی دھرم کا، ہر کسی ویکتی کی انہوں نے مطلب چنگا سندیش دین کی کوشش کی ہے، جڑا بھی کوئی ماڑے کام ہے انہوں دور کرن دی مطلب آپ میسج دیتا، بہت ودیا۔ میں سمجھتا ہاں یہ ایک بہت ودیا اپرالا وا جڑا خالسا موٹر سائیکل ٹیم کے سہیوگ کے نال، ہور دستار کلب والے آ میرے ویر، ہور اس کو بعد مائنڈ رننگ کلب آ ہیر لکھنور بھی ہے، یہ سارے کا بہت بہت سہیوگ ہے جنہوں نے سانوں دوڑن والوں نے سہیوگ کیا۔ اس تو بعد تھوڑا بہت بہت سہیوگ ہے جنہوں نے اپنا قیمتی سمے جو کھ کے سماں کھ کے سانوں ریکارڈ کر کے دنیا کے لیا کی کوشش کی ہے، میں تمہیں سارے دلوں سلوٹ کرتا ہوں جی۔ بالکل کاز ہی بہت بڑا جی، بالکل جی۔ چلو جی، تے خیالات سانجھے کرنا تو بہت بہت شکریہ۔
ਤੇ ਇਹ ਅਗਰ ਹੁਣ ਤੁਸੀਂ ਆਪਣਾ ਕਹਿ ਰਹੇ ਹਾਂ ਹਰਦੀਪ ਭਾਅ ਜੀ ਦਾ, ਬਿਲਕੁਲ ਹਰਦੀਪ ਭਾਅ ਜੀ ਕੋਲ ਵੀ ਅਸੀਂ ਜਾਣਨਾ ਚਾਹਵਾਂਗੇ। ਬਿਲਕੁਲ ਜੀ ਬਿਲਕੁਲ, ਥੈਂਕ ਯੂ ਸਰ, ਥੈਂਕ ਯੂ। ਅਤੇ ਮੈਂ ਹੁਣ ਦਰਖਾਸਤ ਕਰੂੰਗਾ ਹਰਦੀਪ ਭਾਅ ਜੀ ਨੂੰ ਕਿ ਉਹ ਵੀ ਆਉਣ ਅਤੇ ਆਪਣੇ ਖਿਆਲਾਤ ਜਿਹੜੇ ਉਹ ਸਾਡੇ ਸਾਹਮਣੇ ਸਾਂਝੇ ਕਰਨ। ਹਰਦੀਪ ਭਾਅ ਜੀ ਤਾਰੀਆਂ ਇੱਕ ਵਾਰ ਹੋ ਜਾਣ ਜ਼ਰਾ ਜ਼ੋਰਦਾਰ। ਹਾਂਜੀ, ਅਤੇ ਜਿਸ ਤਰ੍ਹਾਂ ਭਾਅ ਜੀ ਨੇ ਦੱਸਿਆ ਕਿ ਤੁਸੀਂ ਜਿਹੜਾ ਉਹ ਲੀਡ ਕਰ ਰਹੇ ਹੋ ਇਸ ਇੱਕ ਕਾਜ਼ ਨੂੰ, ਅਤੇ ਤੁਸੀਂ ਇਹਦੇ ਬਾਰੇ ਆਪਣੇ ਵਿਚਾਰ ਸਾਂਝੇ ਕਰੋ। ਸਰਵੀ ਅਕਾਲ ਸਾਹਿਬ, ਮੈਂ ਜੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਰਣ ਸਾਹਿਬ ਕਾਰਜ ਮੇਰਾ ਨਹੀਂ ਹੈਗਾ, ਇਹ ਕਾਰਜ ਗੁਰੂ ਨਾਨਕ ਦੇਵ ਜੀ ਦਾ। ਬੇਸ਼ੱਕ ਬੇਸ਼ੱਕ, ਇਹ ਸਾਰੇ ਕਿਰਤੀ ਸਿੱਖ ਠੀਕ, ਸਾਡੇ ਤਿੰਨ ਗੁਰੂ ਜੀ ਦੇ ਉਪਦੇਸ਼ ਹੈਗੇ ਨੇ, ਕਿਰਤ ਕਰਨਾ, ਸਾਰੇ ਕਿਰਤੀ ਸਿੱਖ, ਫਿਰ ਉਹਨੂੰ ਵੰਡ ਕੇ ਛਕਣਾ ਅਤੇ ਫਿਰ ਰਹਿੰਦਾ ਉਹਨੂੰ ਨਾਮ ਦੇਣਾ। ਔਰ ਜਿਹੜਾ ਸਾਡਾ ਇਹ ਮੋਟਰਸਾਈਕਲ ਕਲੱਬ ਹੈਗਾ, ਇਹ ਕਾਫੀ ਪੁਰਾਣਾ ਹੈਗਾ ਔਰ ਅਸੀਂ ਇਹਦੇ ਵਿੱਚ ਜਿਹੜੇ ਇਨੀਸ਼ੀਏਟਿਵ ਵਾਲਾ ਨਵੇਂ ਨਵੇਂ ਲੈਂਦੇ ਰਹਿੰਦੇ ਹਾਂ। ਇਸ ਵਾਰ ਅਸੀਂ 550 ਯੂਨਿਟ ਜਿਹੜੇ ਹੈਗੇ ਨੇ ਬਲੱਡ ਦੇ, ਉਹ ਗੁਰੂ ਸਾਹਿਬ ਦੇ ਨਾਂ 'ਤੇ ਮਾਨਵਤਾ ਨੂੰ ਦਾਨ ਕਰਾਂਗੇ ਜੀ ਜੀ, ਅਤੇ 550 ਜਿਹੜੇ ਦਰਖਤ ਹੈਗੇ ਨੇ ਜੀ ਜੀ, ਉਹ ਇਸ ਧਰਤੀ ਦੇ ਵਿੱਚ ਲਾਵਾਂਗੇ ਜੀ। ਉਹਨਾਂ ਦਾ ਜਿਹੜਾ ਧਰਤੀ ਨੂੰ ਜਾਂ ਮਾਨਵਤਾ ਨੂੰ ਜਿਹੜਾ ਯੋਗਦਾਨ ਹੋਏਗਾ ਉਹ ਹੋਏਗਾ, ਅਤੇ 550 ਕਿਲੋਮੀਟਰ ਦੀ ਰਨ ਅਸੀਂ ਬਾਬਾ ਜੀ ਨੂੰ ਸਮਰਪਿਤ ਕਰਾਂਗੇ। ਹੈਗੇ ਨੇ ਅਸੀਂ ਆਪਣੇ ਘਰ ਦੇ ਗੁਰੂ ਸਾਹਿਬ ਸਾਨੂੰ ਮਤ ਦਿੰਦੇ ਨੇ, ਕਿਉਂਕਿ ਜਿਹੜੇ ਵਿਚਾਰ ਨੇ ਜਿਹੜੀ ਮਤ ਆ ਉਹ ਉੱਪਰ ਵਾਲਾ ਅੱਲਾਹ ਤਾਲਾ ਦੇ ਹੱਥ 'ਚ ਹੈਗੀ। ਬੇਸ਼ੱਕ ਉਹ ਚਾਹੇ ਤਾਂ ਪਿੰਗਲਿਆਂ ਪਰਬਤ ਦੇ ਚੜ੍ਹਾ ਦੇਵੇ ਅਤੇ ਉਹ ਰਾਜੇ ਤੋਂ ਰੰਗ ਤੇ ਰੰਗ ਤੋਂ ਰਾਜਾ ਬਣਾਉਣ ਲੱਗੇ ਹਾਂ ਉਹ ਪਲ ਲਾਉਂਦਾ। ਠੀਕ, ਅਸੀਂ ਗੁਰੂ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਸਾਨੂੰ ਇਹ ਸਮਤ ਬਖਸ਼ੀ ਕਿ ਤੁਸੀਂ ਰਲ ਮਿਲ ਕੇ ਸਾਰੇ ਇਹ ਜਿਹੜੇ ਇਹੋ ਜਿਹੇ ਕਾਰਜ ਕਰੇ। ਇਹ ਸਾਡਾ ਜਿਹੜਾ ਉਦੇਸ਼ ਹੈ ਜੀ, ਗੁਰੂ ਨਾਨਕ ਦੇਵ ਜੀ ਦੀਆਂ ਪੈਰਾਂ 'ਤੇ ਉਹਨਾਂ ਦੇ ਕਦਮਾਂ ਦੇ ਪਿੱਛੇ ਹੌਲੀ ਹੌਲੀ ਉਹਨਾਂ ਦੇ ਗੱਲ ਚੱਲਣ ਦੀ ਕੋਸ਼ਿਸ਼ ਕਰੀ, ਆਪਣਾ ਅਤੇ ਮਾਨਵਤਾ ਦਾ ਜਿਹੜਾ ਭਲਾ ਵਾ ਉਸ ਵਿੱਚ। ਦੇਖੋ ਜੀ ਕਿੱਡਾ ਪਿਆਰਾ ਪੈਗਾਮ ਹੈ ਕਿ 550 ਜਨਮ ਦਿਨ ਦੇ ਉੱਤੇ ਉਹਨਾਂ ਨੇ ਕਿਹਾ ਕਿ 550 ਕਿਲੋਮੀਟਰ ਤੁਸੀਂ ਦੱਸਿਆ। ਅਸੀਂ 550 ਕਿਲੋਮੀਟਰ ਰਨ ਕਰਾਂਗੇ, 550 ਕਿਲੋਮੀਟਰ ਦੌੜ ਹੋਏਗੀ, 550 ਜਿਹੜੀ ਬਾਬਾ ਜੀ ਦੀ ਬਰਥ ਐਨਵਰਸਰੀ ਹੈਗੀ ਹੈ ਉਹਦੇ 'ਤੇ 550 ਜਿਹੜੇ ਹੈਗੇ ਨੇ ਅਸੀਂ ਜਿਹੜੇ ਖੂਨਦਾਨ ਯੂਨਿਟ ਕਰਾਂਗੇ, 550 ਅਸੀਂ ਦਰਖਤ ਲਵਾਂਗੇ ਔਰ ਬਾਬਾ ਜੀ ਦੀ ਬਖਸ਼ਿਸ਼ ਹੋਈ ਤਾਂ ਪਤਾ ਨਹੀਂ 550 ਕੀ ਕੁਛ ਚੱਲੇ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਐਪਰੀਸ਼ੀਏਟ ਦੇ ਕਾਬਲ ਹੈ ਇਹ ਤੋਂ ਬਾਅਦ, ਕਿਆ ਬਾਤ। ਚਲੋ ਜੀ ਹਰਦੀਪ ਭਾਅ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਅਤੇ ਇਹ ਆ ਕਿ ਤੁਸੀਂ ਚਲੋ ਮੇਰੇ ਮੈਨੂੰ ਤਾਂ ਇਹ ਹੀ ਬਹੁਤ ਖੁਸ਼ੀ ਹੈ ਕਿ ਚਲੋ ਯਾਰ ਤੁਸੀਂ ਮੈਨੂੰ ਇਨਵਾਈਟ ਕੀਤਾ ਅਤੇ ਮੈਂ ਆਇਆ ਹਾਂ। ਮਾਸ਼ਾਅੱਲਾ ਇੰਨੇ ਐਨਰਜੈਟਿਕ ਲੋਕ ਨੇ ਔਰ ਇੰਨੀ ਹਿੰਮਤ ਵਾਲੇ ਔਰ ਇਸ ਤਰ੍ਹਾਂ ਮਾਸ਼ਾਅੱਲਾ ਇਕੱਠੇ ਹੋਏ ਨੇ, ਬਹੁਤ ਖੁਸ਼ੀ। ਰਾਣਾ ਸਾਹਿਬ ਇਵੇਂ ਲੱਗਦਾ ਜਿਵੇਂ ਦੇਖੋ ਪਾਣੀ ਦੇ ਕਈ ਨਾਂ ਨੇ ਅਤੇ ਪਾਣੀ ਦਾ ਰੰਗ ਕੋਈ ਬਣੀ ਜਿਹ 'ਚ ਮਲਾਦੀ ਉਹੋ ਜਿਹਾ ਹੋ ਜਾਂਦਾ, ਸਾਡੀ ਜ਼ਬਾਨ ਸਮਝੀ ਆ। ਬੇਸ਼ੱਕ ਸਾਡੀ ਜ਼ਬਾਨ ਜਿਹੜੀ ਹੈਗੀ ਆ, ਜ਼ਬਾਨ ਤੋਂ ਹੀ ਸਾਡੇ ਜਿਹੜੇ ਜਿਹੜਾ ਸਾਡਾ ਭਾਈਚਾਰਾ ਉਹ ਸਮਝਿਆ ਗਿਆ ਵਾ। ਬਿਲਕੁਲ, ਦੁਨੀਆਂ ਦੇ ਵਿੱਚ ਕਿਤੇ ਵੀ ਪੰਜਾਬੀ ਵੱਸਦਾ ਹੋਵੇ ਠੀਕ ਆ, ਉਹਨੂੰ ਪੰਜਾਬੀ ਨੂੰ ਪੰਜਾਬੀ ਦੀ ਖਿੱਚੀ ਰਹਿੰਦੀ ਆ। ਬਿਲਕੁਲ, ਤੁਹਾਨੂੰ ਸਦੀਏ ਜਾਂ ਨਾ ਸਦੀਏ ਤੁਸੀਂ ਪਹੁੰਚ ਜਾਣਾ, ਤੁਸੀਂ ਪਹੁੰਚ ਜਾਣਾ। ਕਿਆ ਬਾਤ ਹੈ, ਬੜੀ ਸੋਹਣੀ ਗੱਲ ਕੀਤੀ ਜੀ ਮਾਸ਼ਾਅੱਲਾ। ਅੱਛਾ, ਉਸ ਤੋਂ ਬਾਅਦ ਠੀਕ ਆ ਤੁਹਾਡੇ ਨਾਲ ਗੱਲਬਾਤ ਹੋਈ ਅਤੇ ਬਹੁਤ ਬਹੁਤ ਧੰਨਵਾਦ। ਹੁਣ ਮੈਂ ਇਹ ਜਾਣਨਾ ਚਾਹ ਰਿਹਾ ਕਿ ਠੀਕ ਆ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਇਨੀਸ਼ੀਏਟਿਵ ਲਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਪੂਰੀ ਲੀਡ ਨੂੰ ਲੈ ਕੇ ਚੱਲ ਰਹੇ ਹੋ, ਅਤੇ ਮੈਂ ਹੁਣ ਇਹ ਜਾਣਨਾ ਚਾਹੁੰਦਾ ਕਿ ਆਖਰ ਜਿਹੜੀ ਔਰਗਨਾਈਜ਼ ਪੂਰਾ ਪੂਰਾ ਇੱਕ ਬੜੇ ਔਰਗਨਾਈਜ਼ ਤਰੀਕੇ ਨਾਲ ਚੱਲ ਰਿਹਾ, ਜਿਸ ਤਰ੍ਹਾਂ ਤੁਸੀਂ ਦੌੜ ਰਹੇ ਹੋ, ਹਰ ਚੀਜ਼ ਰਿਕਾਰਡ ਵੀ ਹੋ ਰਹੀ ਆ ਔਰ ਚੈਨਲ ਵਾਲੇ ਵੀ ਆ ਰਹੇ ਨੇ ਕਵਰਿੰਗ ਕਰ ਰਹੇ ਨੇ ਸਾਰੇ ਕੋਲ, ਅਤੇ ਔਰਗਨਾਈਜ਼ ਜਿਹੜਾ ਹੈ ਪੂਰਾ ਜਿਹੜਾ ਕੀਤਾ ਹੋਇਆ ਇਹ ਕੌਣ ਸਾਹਿਬ ਨੇ ਜਿਹੜਾ ਔਰਗਨਾਈਜ਼? ਹਾਂਜੀ ਦੇਖੋ, ਇਹ ਸਾਡੇ ਇਹ ਸਾਰਾ ਜਿਹੜਾ ਨਾ ਸਰ ਜਿਹੜੇ ਸਾਡੇ ਕਲੱਬ ਹੈਗਾ ਨਾ, ਕਲੱਬ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਉਹ ਸਾਰੇ ਹੀ ਜੰਗਬਾਜ਼ ਹੀ ਨੇ। ਉਹ ਕਿਹਦੇ ਅਤੇ ਕਿਹਦੀ ਬਖਸ਼ਿਸ਼ ਮਹਾਰਾਜ ਦੀ ਹੋ ਜਾਣੀ ਆ ਇਹ ਕੋਈ ਨਹੀਂ ਪਤਾ ਹੈਗਾ। ਕੋਈ ਦੌੜਨ ਲੱਗ ਪੈਂਦਾ, ਕੋਈ ਮੋਟਰਸਾਈਕਲ ਲੈ ਕੇ ਨਿਕਲ ਜਾਂਦਾ, ਕੋਈ 4 ਵਜੇ ਨਿਕਲ ਜਾਂਦਾ, ਕੋਈ 5 ਵਜੇ ਨਿਕਲ ਜਾਂਦਾ, ਕੋਈ ਕਿਸੇ ਦੇ ਮਨ 'ਚ ਆਉਂਦਾ ਅਤੇ ਉਹ ਆਪਣੀ ਸੇਵਾ ਕਰਨ ਨਿਕਲ ਜਾਂਦਾ, ਕੋਈ ਕੋਈ ਗਰੀਬਾਂ ਦੀ ਮਦਦ ਕਰਨ ਵਾਸਤੇ ਨਿਕਲ ਜਾਂਦਾ। ਇਹ ਸਾਡੇ ਵੀਰ ਗੁਰਪਾਲ ਸਿੰਘ ਹੁਣੀ ਹੈਗੇ ਨੇ ਅਤੇ ਉਹਨਾਂ ਨੇ ਕਿਹਾ ਵੀ ਯਾਰ ਸਾਰਾ ਕੁਛ ਮੈਂ ਔਰਗਨਾਈਜ਼ ਕਰਾਂਗਾ। ਠੀਕ, ਮੈਂ ਕਿਵੇਂ ਕਰੋਗੇ ਜੀ? ਕਹਿੰਦੇ ਮੈਨੂੰ ਨਹੀਂ ਪਤਾ ਕਿਵੇਂ ਕਰਾਂਗਾ ਪਰ ਕਰਾਂਗਾ ਮੈਂ ਕਰਾਂਗਾ। ਇਹ ਸਾਰਾ ਜਿਹੜਾ ਸਪਿਰਿਟ ਦੇਖੋ ਨਾ, ਜਸਤਜੂ ਦੇਖੋ, ਇਹ ਉਹਨਾਂ ਨੂੰ ਜਾਂਦਾ ਕਿਵੇਂ ਕਰ ਰਹੇ ਨੇ, ਕਿੱਦਾਂ ਕਰ ਰਹੇ ਨੇ ਉਹ ਉਹੀ ਦੱਸੋ ਜੀ। ਠੀਕ ਹੈ ਜੀ, ਬਿਲਕੁਲ, ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਸ਼ੁਕਰੀਆ। ਅਤੇ ਮੈਂ ਫਿਰ ਹੁਣ ਜ਼ਾਹਿਰ ਜੀ ਗੱਲ ਆ ਬੁਲਾਉਣਾ ਚਾਹਾਂਗਾ ਗੁਰਪਾਲ ਸਾਹਿਬ ਨੂੰ, ਉਹ ਵੀ ਆਉਣ ਅਤੇ ਆਪਣੇ ਵਿਚਾਰ ਸਾਂਝੇ ਕਰਨ, ਦੱਸਣ ਸਾਨੂੰ ਥੋੜ੍ਹਾ ਜਿਹਾ ਅੱਗੇ ਆ ਜਾਓ ਤਾਂ ਕਿ ਆਡੀਅੰਸ ਵੀ ਤੁਹਾਨੂੰ ਲਾਗੇ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹੁਣ ਜਿਸ ਤਰ੍ਹਾਂ ਭਾਅ ਜੀ ਨੇ ਦੱਸਿਆ ਕਿ ਔਰਗਨਾਈਜ਼ ਕਰਨ ਵਾਸਤੇ ਉਹਨਾਂ ਨੇ ਤੁਹਾਨੂੰ ਕਿਹਾ, ਤੁਸੀਂ ਕਿਹਾ ਜਿੱਦਾਂ ਵੀ ਹੋਏਗਾ ਮੈਂ ਕਰ ਲਵਾਂਗਾ, ਇਹਦਾ ਕੁਛ ਬੈਕਗ੍ਰਾਊਂਡ ਦਿਓ। ਹਾਂਜੀ ਜ਼ਰੂਰ ਜੀ, ਬਾਕੀ ਇਹਨਾਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਹੈ, ਜਿੱਦਾਂ ਵੱਡੇ ਵੀਰ ਜੀ ਨੇ ਦੱਸਿਆ, ਬਲਦੇਵ ਸਿੰਘ ਜੀ ਨੇ, ਹਰਦੀਪ ਭਾਅ ਜੀ ਨੇ, ਅਤੇ ਸਾਡਾ ਸਾਰਿਆਂ ਦਾ ਮਿਲ ਕੇ ਹੀ ਇਹ ਹੋਇਆ ਵਾ, ਸਾਡੀ ਸਾਰਿਆਂ ਦੇ ਨਾਲ। ਸਪੈਸ਼ਲੀ ਥੈਂਕਸ ਕਰਦੇ ਹਾਂ ਖਾਲਸਾ ਮੋਟਰ ਕਲੱਬ ਨੂੰ, ਜਿਨ੍ਹਾਂ ਨੇ ਅੱਜ ਆਣ ਕੇ ਸਾਡੇ ਨਾਲ ਸਹਿਯੋਗ ਦਿੱਤਾ ਵਾ। ਦਸਤਾਰ ਕਲੱਬ ਵਾਲਿਆਂ ਦਾ ਥੈਂਕਸ ਕਰਦੇ ਹਾਂ, ਅਤੇ ਇਹਨਾਂ ਹਰਦੀਪ ਭਾਅ ਜੀ ਦਾ ਸਪੈਸ਼ਲੀ ਥੈਂਕਸ ਕਰਦੇ ਹਾਂ, ਸੁਖਦੇਵ ਭਾਅ ਜੀ ਨੂੰ ਸਪੈਸ਼ਲੀ ਥੈਂਕਸ ਕਰਦੇ ਹਾਂ, ਜਿਨ੍ਹਾਂ ਨੇ ਸਾਡਿਆਂ ਆਣ ਕੇ ਸਾਰਿਆਂ ਨੇ ਮਿਲ ਕੇ ਸਾਡੇ ਨਾਲ ਸਹਿਯੋਗ ਦਿੱਤਾ ਵਾ। ਅਤੇ ਔਰਗਨਾਈਜ਼ ਕਰਨ ਵਾਸਤੇ ਅਸੀਂ ਤਾਂ ਸਿਰਫ ਇੱਕ ਮਤਲਬ ਪਲੈਨ ਕਰਨ ਵਾਲੇ ਹਾਂ, ਠੀਕ ਹੈ, ਬਾਕੀ ਸਾਰਾ ਇਹਨਾਂ ਦੇ ਸਹਿਯੋਗ ਸਪੋਰਟ ਦੇ ਨਾਲ ਹੀ ਇਹ ਹੋ ਰਿਹਾ ਸਾਰਾ। ਅਤੇ ਜਿੱਦਾਂ ਉਹਨਾਂ ਵੀਰ ਜੀ ਨੇ ਐਕਸਪਲੇਨ ਕੀਤਾ ਤੁਹਾਨੂੰ ਵੀ 550 ਸਾਲਾਂ ਜਿਹੜਾ ਅਸੀਂ ਮਨਾ ਰਹੇ ਹਾਂ, 550 ਕਿਲੋਮੀਟਰ ਰਨ ਕਰਕੇ, ਉਹਦੇ ਤੁਸੀਂ ਉਹਨਾਂ ਨੇ ਔਲਰੇਡੀ ਐਕਸਪਲੇਨ ਕਰ ਦਿੱਤਾ। ਬੜਾ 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 ਪਿਆਰਾ ਮੈਸੇਜ ਜੀ, ਬੜਾ ਪਿਆਰਾ ਮੈਸੇਜ। ਉਹਨਾਂ ਨੇ ਕਿਹਾ ਜੀ 550 ਅਸੀਂ ਪੌਦੇ ਲਾਵਾਂਗੇ ਔਰ 550 ਕਿਲੋਮੀਟਰ ਅਸੀਂ ਜਿਹੜਾ ਉਹ ਦੌੜਾਂਗੇ, ਔਰ ਉਸ ਤੋਂ ਬਾਅਦ 550 ਅਸੀਂ ਬਲੱਡ ਡੋਨੇਟ ਡੋਨੇਟ। ਕਿਆ ਬਾਤ ਹੈ ਜੀ, ਬਹੁਤ ਪਿਆਰਾ ਕਾਜ਼ ਹੈ ਜੀ, ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਜਾਣਾ ਇੱਥੇ ਆ ਕੇ, ਔਰ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕੀਤੇ, ਬਹੁਤ ਬਹੁਤ ਸ਼ੁਕਰੀਆ। ਔਰ ਜਿਸ ਤਰ੍ਹਾਂ ਤੁਸੀਂ ਭਾਈ ਪਹਿਲੇ ਵੀ ਆਏ, ਉਹਨਾਂ ਨੇ ਵੀ ਸ਼ੁਕਰੀਆ ਅਦਾ ਕੀਤਾ ਖਾਲਸਾ ਮੋਟਰ ਬਾਈਕ ਕਲੱਬ ਦਾ, ਅਤੇ ਜ਼ਾਹਿਰ ਜੀ ਗੱਲ ਆ, ਫਿਰ ਉਹਨਾਂ ਦਾ ਵੀ ਜਿਹੜਾ ਪੁਆਇੰਟ ਆਫ ਵਿਊ ਹੈ ਜਿਹੜਾ ਲੈਣਾ ਚਾਹੀਦਾ ਵਾ, ਅਤੇ ਉਹਨਾਂ ਨੂੰ ਵੀ ਬੁਲਾਉਣਾ ਚਾਹੀਦਾ, ਅਤੇ ਤੁਸੀਂ ਸਪੈਸ਼ਲੀ ਥੈਂਕ ਯੂ ਤੁਹਾਡਾ, ਬਹੁਤ ਸ਼ੁਕਰੀਆ, ਤੁਸੀਂ ਆਪ ਹੀ ਬੁਲਾਓ ਉਹਨਾਂ ਨੂੰ ਤਾਂ ਕਿ ਉਹ ਵੀ ਆਪਣਾ ਜਿਹੜਾ ਨਾ। ਮੈਂ ਇੱਕ ਛੋਟੀ ਜਿਹੀ ਗੱਲ ਹੋਰ ਕਰਨਾ ਚਾਹੁੰਦਾ ਜੀ, ਜਿੱਦਾਂ ਇੱਕ ਕੰਪਨੀ ਦਾ ਕੋਈ ਅਕਾਊਂਟੈਂਟ ਹੁੰਦਾ ਨਾ, ਬੈਕਬੋਨ ਆਫ ਦਾ ਕੰਪਨੀ, ਇਸੇ ਤਰ੍ਹਾਂ ਹੀ ਇਹ ਸਾਡੇ ਔਰਗਨਾਈਜ਼ਰ ਹੈ, ਇਹ ਸਾਡੀ ਬੈਕਬੋਨ ਹੈ, ਇਹ ਮਤਲਬ ਇਹਨਾਂ ਦਾ ਸਦਕਾ ਹੀ ਸਾਰੇ ਬੰਦੇ ਇੱਥੇ ਸਵੇਰੇ ਉੱਠ ਕੇ ਦੌੜਦੇ ਆ, ਭੱਜਦੇ ਆ, ਅਤੇ ਸਾਰਿਆਂ ਨੂੰ ਇਹ ਐਪਰੀਸ਼ੀਏਟ ਕਰਦੇ ਆ। ਮਤਲਬ ਗੱਲ ਉਹੀ ਤੁਸੀਂ ਕਹਿ ਰਹੇ ਹਾਂ ਕਿ ਪੰਜਾਬ ਆ ਅਤੇ ਆਪੋ ਆਪਣੀ ਉਂਗਲ ਜਿਹੜੀ ਆ ਕੰਮ ਕਰ ਰਹੀ ਆ। ਨਾਲ ਦੀ ਨਾਲ ਮੈਂ ਦੂਸਰੀ ਬੇਨਤੀ ਇੱਕ ਹੋਰ ਕਰਨਾ ਚਾਹੁੰਦਾ, 28 ਨਵੰਬਰ ਨੂੰ ਫਿਰ ਖਾਲਸਾ ਮੋਟਰਸਾਈਕਲ ਦੇ ਸਹਿਯੋਗ ਦੇ ਨਾਲ ਸ਼ਾਰਜਾ ਬਲੱਡ ਬੈਂਕ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਮੈਂ ਸਾਰੀਆਂ ਸੰਗਤਾਂ ਨੂੰ ਆਪਦੇ TV ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਸਾਰੇ ਜਣੇ ਬਲੱਡ ਡੋਨੇਟ ਕਰਨ ਵਾਸਤੇ ਵੱਧ ਤੋਂ ਵੱਧ ਪਹੁੰਚੋ, ਆਪਣਾ ਖੂਨਦਾਨ ਕਰਕੇ ਹਰ ਕਿਸੇ ਗਰੀਬ ਦੀ, ਕਿਸੇ ਲੋੜਵੰਦ ਦੀ ਮਦਦ ਕਰੋ। ਤੁਹਾਡਾ ਕੀਤਾ ਹੋਇਆ ਦਾਨ ਵਿਅਰਥ ਨਹੀਂ ਜਾਣਾ, ਕਈਆਂ ਦੀਆਂ ਜਾਨਾਂ ਤੁਸੀਂ ਬਚਾ ਲਈਆਂ ਅਤੇ ਕਈਆਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਬਚਾ ਲਓਗੇ। ਮੈਂ ਸਾਰਿਆਂ ਨੂੰ ਇੱਕ ਵਾਰੀ ਦੁਬਾਰਾ ਫਿਰ ਅਪੀਲ ਕਰਦਾ ਕਿ 28 ਨਵੰਬਰ ਨੂੰ ਜਿਹੜਾ ਸ਼ਾਰਜਾ ਬਲੱਡ ਬੈਂਕ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਉਹਨਾਂ ਦੇ ਵਿੱਚ ਪਹੁੰਚ ਕੇ ਆਪਣਾ ਖੂਨਦਾਨ ਕਰਕੇ ਲੋਕਾਂ ਦੀਆਂ ਜਾਨਾਂ ਬਚਾਓ। ਇੰਨਾ ਹੀ ਕੁਛ ਕਹਿੰਦਾ ਹੋਇਆ, ਖਿਮਾ ਦਾ ਜਾਚਕਿਆਂ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ, ਮੈਂ ਖਿਮਾ ਦਾ ਜਾਚਕਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਇਸ ਮੈਸੇਜ ਦਾ ਵੀ। ਅੱਛਾ ਗੁਰਪਾਲ ਭਾਅ ਜੀ, ਫਿਰ ਮੈਂ ਤੁਹਾਨੂੰ ਵੀ ਦਰਖਾਸਤ ਕਰਾਂਗਾ ਕਿ ਤੁਸੀਂ ਫਿਰ ਉਹ ਮੋਟਰ ਬਾਈਕ ਕਲੱਬ ਉਹਨਾਂ ਨੂੰ ਵੀ ਦਾਵਤ ਦਿਓ ਤਾਂ ਕਿ ਉਹ ਵੀ ਆਉਣ ਅਤੇ ਆਪਣਾ ਪੁਆਇੰਟ ਆਫ ਵਿਊ ਦੇਣ। ਹਾਂਜੀ ਜ਼ਰੂਰ ਜ਼ਰੂਰ, ਅੱਜ ਅਸੀਂ ਇਨਵਾਈਟ ਕੀਤਾ ਹੈ ਖਾਲਸਾ ਮੋਟਰ ਬਾਈਕ ਵਾਲਿਆਂ ਨੂੰ, ਭਾਈ ਸੁਖਦੇਵ ਸਿੰਘ ਜੀ ਨੂੰ, ਭਾਈ ਵੀਰ ਜੀ, ਬਾਕੀ ਆਪਣੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਤੁਹਾਡੇ ਆਉਣ ਦਾ, ਅਤੇ ਹੁਣ ਇਹਨਾਂ ਕੋਲ ਪੁਆਇੰਟ ਵੀ ਲੈਂਦੇ ਹਾਂ। ਅੱਛਾ ਜੀ, ਪਹਿਲੇ ਮੈਂ 2-3 ਪੁੱਛਿਆ ਔਰ ਸਭ ਨੇ ਤੁਹਾਡਾ ਸ਼ੁਕਰੀਆ ਵੀ ਅਦਾ ਕੀਤਾ ਕਿ ਮਾਸ਼ਾਅੱਲਾ ਤੁਸੀਂ ਇੱਥੇ ਆਏ ਹੋ, ਅਤੇ ਤੁਸੀਂ ਇੱਕ ਤਾਂ ਜਿਹੜੀ ਤੁਸੀਂ ਯਾਨੀ ਸਪੋਰਟ ਕਰ ਰਹੇ ਹਾਂ ਇੱਕ, ਉਹਦੇ ਬਾਰੇ ਵੀ ਦੱਸੋ, ਅਤੇ ਹੁਣ ਤੁਸੀਂ ਜਿਸ ਤਰ੍ਹਾਂ ਆਏ ਹੋ ਉਹਦੇ ਬਾਰੇ ਵੀ ਤੁਸੀਂ ਆਪਣੇ ਵਿਚਾਰ ਜਿਹੜੇ ਸਾਂਝੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਗੱਲ ਬਲਦੇਵ ਸਿੰਘ ਨੇ ਕਹੀ ਹੈ, ਖੂਨਦਾਨ ਇੱਕ ਬਹੁਤ ਵੱਡਾ ਮਹਾਨ ਦਾਨ, ਬਾਕੀ ਹਰ ਜਗ੍ਹਾ 'ਤੇ ਆਪਾਂ ਜਾਤ ਪਾਤ ਮਜ਼ਹਬ ਨੂੰ ਪੁੱਛਦੇ ਹਾਂ, ਲੇਕਿਨ ਇਹ ਖੂਨ ਇੱਕ ਐਸੀ ਚੀਜ਼ ਹੈ ਚੜ੍ਹਨ ਲੱਗਿਆ ਕੁਛ ਨਹੀਂ ਪੁੱਛਦਾ, ਹਰ ਇੱਕ ਦਾ ਇੱਕ ਨੂੰ ਚੜ੍ਹ ਜਾਂਦਾ। ਕਿਆ ਬਾਤ, ਅਤੇ ਇਹ ਸਭ ਤੋਂ ਵੱਡਾ ਦਾਨ, ਮਹਾਨ ਦਾਨ ਹੈ। ਇਸੇ ਨੂੰ ਜਦ ਲੈ ਕੇ ਅਸੀਂ ਸਰਦਾਰ ਹਰਦੀਪ ਸਿੰਘ ਵੀ ਸਾਡੇ ਕਲੱਬ ਦੇ ਮੈਂਬਰ ਨੇ, ਗੁਰਪਾਲ ਸਿੰਘ ਵੀ ਸਾਡੇ ਖਾਲਸਾ ਮੋਟਰਸਾਈਕਲ ਟੀਮ ਦੇ ਸਾਰੇ ਮੈਂਬਰ ਨੇ, ਇਹਨਾਂ ਦੇ ਸਹਿਯੋਗ ਨਾਲ ਸਾਰੇ ਉਪਰਾਲੇ ਕਰੀਦੇ। ਅਸੀਂ ਜਿੱਦਾਂ ਇਹਨਾਂ ਦੱਸਿਆ ਕਿ 550 ਦਰਖਤ, ਅਤੇ ਨਾਲ ਅਸੀਂ ਇੱਕ 550 ਦਸਤਾਰ ਵੀ, ਜਿਹੜੀ ਆ ਪੱਗ ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਵੀ ਅਸੀਂ ਸਾਰਿਆਂ ਨੂੰ ਵੰਡੀ ਹੈ। 550 ਦਰਖਤ ਜਿਹੜੇ ਅਸੀਂ UAE ਦੀ ਧਰਤੀ 'ਤੇ ਲਾਉਣੇ, ਨਾ ਕਿ ਅਸੀਂ ਦੁਬਈ ਦੀ, ਦੁਬਈ ਦੀ ਧਰਤੀ 'ਤੇ ਲਾਉਣੇ, ਇੰਡੀਆ ਨਹੀਂ, ਜਾਣੀ ਇੱਥੇ ਦੁਬਈ ਵਾਸਤੇ। ਬਾਕੀ ਜਿੰਨੀਆਂ ਵੀ ਸੇਵਾ ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਕੋਈ ਕਿਸੇ ਹੋਰ ਵੀ ਹੈਲਪ ਹੁੰਦੀ ਕਿਸੇ ਤਰ੍ਹਾਂ ਦੀ, ਉਹ ਵੀ ਅਸੀਂ ਰਲ ਮਿਲ ਕੇ ਸਾਰੇ ਗੁਰਪਾਲ ਸਿੰਘ, ਹਰਦੀਪ ਸਿੰਘ, ਬਲਦੇਵ ਸਿੰਘ, ਜਿੰਨੇ ਵੀ ਸਾਡੇ ਮੈਂਬਰ ਨੇ, ਅਤੇ ਸਾਰਾ ਸਹਿਯੋਗ ਰਾਹੀਂ ਹੀ ਉਹ ਕਰਨਾ ਚਾਹੁੰਦੇ ਹਾਂ। ਅੱਜ ਅਸੀਂ ਆਏ ਇਹਨਾਂ ਦੇ ਸਰਦਾਰ ਹਰਦੀਪ ਸਿੰਘ, ਬਲਦੇਵ ਸਿੰਘ, ਇਹਨਾਂ ਨੂੰ ਪ੍ਰਮੋਟ ਕਰਨ ਵਾਸਤੇ, ਕਿਉਂਕਿ ਸਾਡੇ ਮੈਂਬਰ ਵੀ ਆ, ਸਾਡੇ ਇੱਕ ਨਿੱਜੀ ਜਿਹੜੇ ਜੋ ਵੀ ਸਾਡਾ ਸਾਰਾ ਕੁਝ ਇਹੀ ਹੈ। ਕਿਆ ਬਾਤ, ਯਾਨੀ ਕਿ ਜੀ ਮੁਹੱਬਤ ਦਾ ਪੈਗਾਮ ਹੈ ਪੂਰੀ ਦੁਨੀਆ ਵਾਸਤੇ, ਜਗ੍ਹਾ ਜਿਹੜੀ ਵੀ ਹੋਵੇ। ਅਤੇ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਵੀ ਆਏ ਹੋ, ਤੁਸੀਂ ਸਪੋਰਟ ਕੀਤੀ ਹੈ,
और बल्कि मैं तो यह भी शुक्रिया अदा किया कि तुम सूँ बुलाया और एड्डी प्यारी महफल के अं आए हैं तुम तो सारे इकट्ठे वेख के असं भी बहुत यानी कि खुशी महसूस हो रही है और वीडियो तो मैं थोड़े तो साझी करनी है अपना मोटरबाइक खालसा क्लब की वो भी तुम वेखियो मज़ा आएगा तुम करना चाहिए। थैंक यू कि तुम सारी दुनिया सू विखा है। बहुत बहुत थैंक यू बिल्कुल जी बिल्कुल जी बाकी ब्लड कैंप अगला आने वाला उस तो बाद जिन्हें जो सा 550 पूरा नहीं हों ब्लड कैंप लाई जाने शारजा ब्लड बैंक के ला रहे। अपील है जी शारजा ब्लड बैंक जोड़ा ना उन्हें डोनेशन इकट्ठा किया जा रहा खून का तो तुम भी अगर अतिया कर सकते हो तो जरूर करो और किसी की जान बचाओ यही पैगाम है जी। बाकी साडा खालसा मोटरसाइकिल टीम दुबई UAE पेज हैगा तुसीं भी शेयर कर सकते हो वेखो जो जिन्हें जो सारे गवर्नमेंट के इवेंट आ रहे वो भी सारे नेशनल डे वाले करा बिल्कुल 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 खालसा मोटरबाइक मोटरसाइकिल टीम दुबई UAE मोटरसाइकिल टीम दुबई मैं थोड़े नाल लिंक शेयर कर देंगा तो तुम बिल्कुल पूरी डिटेल उतों लिंक के बच्चों खोल के चेक कर सकते हो और फेसबुक पेज भी तुसीं देख सकते हो। क्लब वालों होर अभी प्लान कर रहे हैं ये हम गुरु साहब की बख्शिश है कि अज हो जाए कल हो जाए या साल हो जाए ये खालसा मोटरसाइकिल क्लब जिहड़ा साडा असीं ननकाणा साहब असीं सारे मोटरबाइकों के उत्ते जाके असीं एक यात्रा करांगे गुरु साहब नूं उत्थे समर्पित जाके दर्शन करांगे असीं जाके इत्थों दुबई दी उम्मीद है दुबई तो मोटरसाइकिल जाणगे दुबई तो टीम जाएगी ननकाणा साहब। अरे क्या बात है दुबई तो टीम बाय रोड जाएगी ननकाणा साहब तो फिर तो थोड़ी कवरेज उत्थे भी होएगी बल्कि मैं तो दस नहीं सकिया कि यानी कि देखो बड़ी खुशकिस्मती थी मेरी भी गल है कि मैं उस यानी धरती दे नाल मेरी एसोसीएशन है मैं आप ननकाणा साहब तो हाँ तो मेरा घर भी उत्थे वे तो वेखो ये गल तो मैं गल भी याद आ गई है तो फिर तो तुम घर आ रहे हो वेलकम है जी वेलकम है क्या बात है तो गल ये वे मुकदी के मुहब्बत का पैगाम है जी देखो कट्ठे हो यूनिटी का पैगाम है मुहब्बत का पैगाम है और ਤੁਸੀਂ ਇਹਨੂੰ ਰਿਸੀਵ ਵੀ ਕਰੋ ਤੇ ਅੱਗੇ ਵੀ ਪਹੁੰਚਾਓ ਠੀਕ ਹੈ ਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜਨਾਬ ਸਾਰਿਆਂ ਦਾ ਮੈਂ ਕਰਾਂਗਾ musafir.com musafir channel let's go